ਨਾਣਾ ਣ आवाज़ ਇਹਦੀ ਕਿਹਦੇ ਨਾਲ ਆਊਗੀ ਐਨ ਨਾਲ ਇਹਨੂੰ ਲਿਖਾਂਗੇ ਦੋਸਤੋ ਜਿਵੇਂ ਮੈਂ ਲਿਖਿਆ ਰਣ। ਜੋ ਥੱਥਾ ਹੈ ਥ ਟੀ ਐਚ ਨਾਲ ਲਿਖਾਂਗੇ ਉਹਨੂੰ ਅਸੀਂ। ਆਵਾਜ਼ ਆਊਗੀ ਜਿਵੇਂ ਥਾਈਲੈਂਡ। ਅੱਗੇ ਆ ਗਿਆ ਧੱਦਾ ਧ ਡੀ ਐਚ ਨਾਲ ਹੀ ਲਿਖਾਂਗੇ ਦੋਸਤੋ ਇਹਨੂੰ ਆਪਾਂ। ਐਗਜ਼ਾਮਪਲ ਲਈ ਧੂਮ। ਅੱਗੇ ਆ ਜਾਂਦਾ ਫ ਹਾਰਡ ਸਾਊਂਡ ਨਾਲ ਦੋਸਤੋ ਫ ਫਫਾ ਪੀ ਐਚ ਨਾਲ ਲਿਖਾਂਗੇ ਜਿਵੇਂ ਆਪਣੇ ਕੋਲ ਆ ਜਾਂਦਾ ਫੋਨ। ਫਿਰ ਅੱਗੇ ਆ ਗਿਆ ਭੱਬਾ ਦੋਸਤੋ ਭ ਬੀ ਐਚ ਨਾਲ ਲਿਖਾਂਗੇ ਜਿਵੇਂ ਭਾਰਤ।